ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਆਪਣਾ ਤੁਹਾਡਾ ਸੁਖਵੀਰ ਤੇ ਆ ਆਪਣੀ ਜੌਨ ਡੀਅਰ ਮਸ਼ੀਨ ਆ ਬਈ। ਥ੍ਰੈਸ਼ਰ ਆਪਾਂ ਕੱਢਿਆ ਪਿਆ ਤੇ ਬੀਟਰ ਦੇ ਥੱਲੇ ਵਾਲੀ ਵੀ ਬਾਸਕਟ ਕੱਢੀ ਹੋਈ ਆ, ਸਟਾਹ ਵਾਕਰ ਵੀ ਕੱਢੇ ਹੋਏ ਆ। ਇਹਦੇ ਆਪਾਂ ਬੈਰਿੰਗ ਪਾਉਣੇ ਆ ਤੇ ਗੁੱਟਕੇ ਪਾਉਣੇ ਹੈਗੇ ਆ ਤੇ ਬਾਸਕਟ ਵੀ ਆਪਾਂ ਝੋਨੇ ਵਾਲੇ ਪਾਉਣੇ ਆ ਤੇ ਥ੍ਰੈਸ਼ਰ ਵੀ ਝੋਨੇ ਵਾਲਾ ਪਾਉਣਾ। ਤੇ ਬਾਸਕਟ ਆ ਪਹਿਲਾਂ ਆਪਣੀ ਕਣਕ ਵਾਲੀ ਸੀ, ਠੀਕ ਆ। ਥ੍ਰੈਸ਼ਰ ਵੀ ਕਣਕ ਵਾਲਾ ਸੀ। ਸੀਪਾਂ ਵੀ ਆਪਾਂ ਬਾਹਰ ਕੱਢੀਆਂ ਹੋਈਆਂ ਤੇ ਅਸੈਂਬਲੀ ਵੀ ਬਈ ਖੋਲੀ ਪਈ ਆ। ਅਸੈਂਬਲੀ ਦੇ ਸਾਰੇ ਆਪਣੇ ਬੈਰਿੰਗ ਆ ਜਿਹੜੇ ਆ ਹੁੰਦੇ ਆ ਉਹ ਖਰਾਬ ਹੀ ਸੀ ਤੇ ਇਹ ਵੀ ਚੇਂਜ ਕਰਨੇ ਹੈਗੇ ਆਪਾਂ। ਤੇ ਅਸੈਂਬਲੀ ਤੁਹਾਨੂੰ ਵਿਖਾਉਂਦੇ ਆ। ਅਸੈਂਬਲੀ ਵਾਲੀ ਚੈਨ ਵੀ ਖਰਾਬ ਹੀ ਸੀ ਆਵੇ। ਤੇ ਆਹ ਅਸੈਂਬਲੀ ਦੀ ਜਿਹੜੀ ਬੈਲਟ ਹੁੰਦੀ ਆ ਪੱਖੇ ਵਾਲੀ ਉਹ ਵੀ ਖਰਾਬ ਸੀ ਤੇ ਇਹਦੇ ਸਾਰੇ ਬੈਰਿੰਗ ਖਰਾਬ ਆ। ਕਾਲਰ ਬੈਰਿੰਗ ਤੇ ਆਹ ਸਾਈਡ ਵਾਲਾ ਬੈਰਿੰਗ ਬਈ ਤੇ ਇੱਧਰ ਵਾਲਾ ਬੈਰਿੰਗ ਇਹ ਸਾਰੇ ਖਰਾਬ ਆ। ਤੇ ਖੁਰਲੀ ਵੀ ਆਪਣੀ ਪੂਰੀ ਖਰਾਬ ਹੀ ਸੀ, ਇਹਨੂੰ ਵੀ ਸਿੱਧੀ ਕੀਤੀ ਆ। ਤੇ ਆਪਣਾ ਆ ਗਿਆ ਕਟਰ ਬਈ, ਜਿਹੜਾ ਐਂਡ ਵਾਲਾ ਚੈਨ ਦੇ ਨਾਲ ਜਿਹੜਾ ਬੈਰਿੰਗ ਹੈਗਾ ਉਹ ਵੀ ਖਰਾਬ ਹੀ ਆ ਇਹਦਾ। ਆਹ ਵਾਲਾ ਇਹ ਵੀ ਆਪਾਂ ਚੇਂਜ ਕਰਨਾ ਹੈਗਾ। ਆਹ ਤਾਂ ਬੈਰਿੰਗ ਪਾਇਆ ਸੀ ਆਪਾਂ, ਇਹ ਸਹੀ ਆ। ਤੇ ਆਹ ਵੀ ਆਪਣੇ ਪੁਲੀ ਵਾਲੇ ਬੈਰਿੰਗ ਜਿਹੜੇ ਇੱਕ ਅੰਦਰ ਬਾਹਰ ਹੈਗਾ ਆਹ, ਤੇ ਇੱਕ ਆਹ ਬੈਰਿੰਗ ਹੈਗਾ ਇਹ ਵੀ ਚੇਂਜ ਕਰਨਾ ਹੈਗਾ ਆਪਾਂ। ਤੇ ਬਾਕੀ ਫੀਡਰ ਦਾ ਸਹੀ ਆ, ਚਾਈਨਾ ਚੂਨਾ ਵੀ ਸੈੱਟ ਆ ਇਹਦੀਆਂ ਵਿੱਚੋਂ। ਐਂਗਲ ਵੀ ਸਹੀ ਆ, ਐਂਗਲ ਵਿੱਚ ਹੈਗੇ ਆ ਪੂਰੇ ਆ ਐਂਗਲ। ਤੇ ਇਹ ਇੱਕ ਆਪਾਂ ਇੱਧਰ ਜਿਹੜੀ ਰੀਲ ਹੈ ਇਹ ਇੱਕ ਪਾਸੇ ਝੋਲ ਖਾਂਦੀ ਹੈ, ਇੱਧਰ ਆਪਾਂ ਵਾਸ਼ ਲਪਾਉਣੀ ਹੈਗੀ ਆ। ਤੇ ਸਟੈਪ ਵੀ ਆਪਾਂ ਹਰ ਵਾਲੀ ਪਾਉਣੀ ਆ ਵਿੱਚ ਇਹਦੇ। ਤੇ ਅੱਗੇ ਆਪਾਂ ਹਰ ਵੱਢਣੀ 1 ਮਹੀਨੇ ਤੋਂ ਬਾਅਦ। ਤੇ ਸੋਇਆਬੀਨ ਵਿੱਚ ਵੀ ਉਹੀ ਚਲਾਉਣੀ ਆ। ਫਿੰਗਰਾਂ ਆਪਾਂ ਸਾਰੀਆਂ ਕੱਢੀਆਂ ਹੋਈਆਂ। ਤੇ ਆਹ ਜਿਹੜੇ ਬਈ ਟੈਨਾਂ ਹੈਗੀਆਂ ਆਪਾਂ ਦੇਸੀ ਪਾਉਣੀਆਂ, ਪਹਿਲਾਂ ਓਰੀਜਨਲ ਹੈਗੀਆਂ ਤੇ ਮਾਲਕ ਕਹਿੰਦਾ ਸੀ ਆਪਾਂ ਨਹੀਂ ਪਾਉਣੀਆਂ, ਜਿਹੜੀਆਂ ਓਰੀਜਨਲ ਹੈਗੀਆਂ ਦੇਸੀ ਪਾਉਣੀਆਂ। ਤੇ ਬਾਈ ਆਹ ਕੋਈ ਪਹਿਲਾਂ ਚਲਾ ਕੇ ਗਿਆ ਮੁੰਡਾ ਤੇ ਫੋਰਮੈਨ ਸੀ ਉਹ, ਤੇ ਆਹ ਇਹਨੇ ਆਹ ਹਾਲ ਕੀਤਾ ਹੋਇਆ ਜਿਹੜਾ ਰੂਲੇ ਦਾ ਹੈਗਾ। ਫਰੁੰਗਾ ਸਾਰਾ ਕੁਛ ਭੰਨਿਆ ਪਿਆ ਹੈਗਾ। ਇਹ ਵੀ ਆਪਾਂ ਸੈੱਟ ਕਰਾਂਗੇ, ਤੁਹਾਨੂੰ ਬਾਅਦ 'ਚ ਵਿਖਾਵਾਂਗੇ ਇਹਦਾ ਵੀ ਸਫਾਈ। ਤੇ ਆਹ ਬੈਲਟ ਲਾਈ ਹੋਈ ਸੀ ਆਪਾਂ ਰੀਲ ਘੁਮਾਉਣ ਵਾਸਤੇ। ਤੇ ਆਹ ਆਪਣੇ ਟਾਇਰ ਦਾ ਬਹੁਤ ਬੁਰਾ ਹਾਲ ਕੀਤਾ ਹੋਇਆ। ਤੇ ਟਾਇਰ ਮਸ਼ੀਨ ਦੇ ਪੂਰੇ ਚੱਲੀ ਹੋਈ ਹੈ, 21 ਮਾਡਲ ਹੈ। ਤੇ ਆਹ ਹਾਲ ਬਈ ਕੀਤਾ ਹੋਇਆ ਮਸ਼ੀਨ ਦਾ, ਦੇਖੋ ਤੁਸੀਂ। ਤੇ ਚੇਂਜਰ ਵਾਲੀਆਂ ਵੀ ਆਪਾਂ ਚੇਂਜ ਬੈਰਿੰਗ ਪਾਏ ਹੋਏ ਆ। ਤੇ ਚੇਂਜਰ ਵੀ ਪਹਿਲਾਂ ਖਰਾਬ ਹੀ ਸੀ। ਤੇ ਕਲੱਚ ਪਲੇਟ ਵੀ ਪਾਈ ਹੋਈ ਹੈ ਤੇ ਹੁਣ ਹੀ ਪਾਈ ਆ। ਤੇ ਟਾਇਰਾਂ ਦਾ ਬਹੁਤ ਬੁਰਾ ਹਾਲ ਹੈ ਬਾਈ, ਟਾਇਰਾਂ ਦਾ ਮਸ਼ੀਨ ਦਾ ਵੀ ਬਹੁਤ ਬੁਰਾ ਹਾਲ ਕੀਤਾ ਹੋਇਆ। ਪਹਿਲਾਂ ਬਾਈ ਚਲਾ ਕੇ ਗਿਆ, ਆਪਾਂ ਨਾਂ ਨਹੀਂ ਲੈਂਦੇ ਵਿੱਚ। ਆਹ ਮਸ਼ੀਨ ਦਾ ਹਾਲ ਕੀਤਾ ਹੋਇਆ ਤੇ ਆਪਾਂ ਬਾਅਦ 'ਚ ਤੁਹਾਨੂੰ ਵਿਖਾਵਾਂਗੇ ਜਦੋਂ ਤਿਆਰ ਹੋ ਗਈ। ਤੇ ਆਹ ਆਪਣਾ ਹੈਲਪਰ ਮੁੰਡਾ ਆਇਆ ਨਾਲ, ਹਰਪ੍ਰੀਤ। ਤੇ ਇਹ ਖੋਲੀ ਜਾਂਦਾ ਸਟਾਹ ਵਾਕਰ, ਨਾਟ ਸਲਿੱਪ ਹੋ ਗਈ ਸੀ। ਇਹ ਖੋਲਦੇ ਪਏ ਆ, ਲਾਈਟ ਹੈ ਨਹੀਂ ਗੀ ਬਈ, ਨਹੀਂ ਤਾਂ ਕਟਰ ਨਾਲ ਆਪਾਂ ਕੱਟ ਦਿੰਦੇ।